किसानवाणी दौरान हाजर हाँ जी अनुमीत कौर ते प्रोग्राम सुन रहे श्रोत्या मेरे वालों प्यार भरी सत श्री अकाल। ते आज प्रोग्राम दौरान जानकारी का विषय है कि सौनी रुत की मक्की की काश्त संबंधी कुछ जरूरी नुकते। सो जे आप मक्की की फसल की गल करिए मक्की जी दूजे दर्जे की फसल है जो अनाज से चारा दोनों के लिए वरती जाती है। तो मक्की नू अनाज की राणी के नाम जाने जाता है क्योंकि बाकी फसलों के मुकाबले इसका झाड़ सब तो वध है। तो इस तो भोजन पदार्थ तैयार किए जाते हैं जिमें कि स्टार्च कॉर्नफ्लैक्स ग्लूकोज वगैरह तो पोल्ट्री वाले पशुओं की खुराक के वजह भी वरती जाती है। तो मक्की की फसल हर तरह की मिट्टी के उगाई जा सकती है क्योंकि इसमें ज़्यादा उपजाऊपन तो रसायना की जरूरत नहीं होती। तो इस तो इलावा यह पक्कन के लिए लगभग 3 महीने का समा लेंदी है। तो बाकी यह गल है कि फसल फसली विभिन्नता लियाने विच भी अहम योगदान पा सकती है। सो अज के इस विषय के बारे जानकारी साझी करेंगे साढ़े माहा डॉक्टर बलतेज सिंह एडीओ तलवंडी साबो तो। सो डॉक्टर साहब सब तो पहला थोड़ा बहुत बहुत स्वागत है जी प्रोग्राम किसानवाणी दौरान। धन्यवाद जी जी। सो डॉक्टर साहब आप मक्की की फसल की गल करनी है, सब तो पहला आप देखिए कि मक्की दी केड़ियां किस्म उन्नत किस्म ने जिन्हों की असं बिजाई कर सकते हैं, तो इन्होंने किस्म बारे सू की जानकारी दो। हाँ जी, जे मक्की दी किस्म की जी सिफारिश की गई है यूनीवर्सिटी वालों जी, उन्होंने उन्होंने दो तरीकों के जोड़ा है इसकी वंड की है। पहला उन्होंने समय के आधार पर भी वह बिजाई तो लैके पक्न तक कि समा लें। हाँ, दूसरा कुछ जी किस्म है वो खास जी वरतों वरती आधार पर भी उन्होंने जी वंड की गई है। पहला आप समय के आधार पर जो अपनी जी है वंड की गल करते हैं, पहला उस लम्मा समा लैन वाली जिसम आ जिहड़ियां लम्मा समा लैण वालियां किस्मां ने उन्होंने पी एम एच 13 पी एम एच 11 पी एम एच 1 प्रभात अपनी जिहड़ी हैगी जेसी जिहड़ी हैगी 12 हैगी है। यह किस्मां जिहड़ियां हैगियां 95 तो लैके 100 दिन जिहड़ी हैगी आ पक्कण तक लैंदियां ने। ते तकरीबन जिहड़ा इन्हां दा झाड़ हैगा ओह 20 तों 24 क्वांटल दे लगभग हैगा। फिर इस तों बाद जिहड़ियां हैगियां दरम्याना समा लैण वाली किस्मां आ जांदियां, उहदे विच जेसी जिहड़ी 4 है ते केसरी आउंदियां ब्रीडिंग जी। इन्हां दा जिहड़ा समा है इह 85 तों लैके 90 दिन लैंदियां लगभग, ते इन्हां दा झाड़ जिहड़ा हैगा 12 तों लैके 16 क्वांटल दे लगभग हैगा। इहदे विच जिहड़ी जेसी 4 है उहदी इक खास जिहड़ी हैगी आ उह आपणी जिहड़ी रोटी बनाउण दे काम आउंदी है। इहदी रोटी बड़ी जिहड़ी स्वाद ते जिहड़ी हैगी मुलायम बणदी है जी। एक होर जी जेसी 4 जी है वरायटी है जैविक जी अज का मेन जो है चल रहा है नैचुरल फार्मिंग ज ऑरगेनिक फार्मिंग जी है उसके लिए भी सिफारिश की गई है जेसी 4 वरायटी। तो इस तो बाद जी आ गई घट समा लैन वाली जी किस्म आ जाए पी एम एच 2 आ ये तकरीबन जी है 83 दिन जी है पक जाती है, तो इसका झाड़ जोड़ा है लगभग 16 क्वांटल है। फिर इस तों बाद जिहड़ियां हैगी है खास जिहड़ी वरतों के तौर पर जिहड़ियां किस्मां आ जांदियां उहदे विच जिहड़ी हैगी है पहला अपनी 50 स्वीट कॉर्न बन। स्वीट कॉर्न तों ही पता लगदा वी इह मठियास नाल जिहड़ी हैगी है रिलेट कीती गई है। तां इहदे जिहड़े कच्चे दाणे हैगे आ मक्की दे जिहड़े कच्चे दाणे हैगे आ उह बहुत मिठे हुंदे आ, ते इहनूं जिहड़ी हैगी आ जिहड़ियां छल्लियां जिहड़ियां हरियां छल्लियां वेचण दे तौर पर आपां जिहड़े हैगा बीज सकते हैं। तो यहाँ तकरीबन जिहड़ियां हरिया छलियां का झाड़ है वह 50 क्वांटल के लगभग आउंदा। तो यह जिहड़ा हैगा आपां समय समय से थोड़े थोड़े एरिए दे विच जिहड़ी हैगी इहदी कास्त करके काफ़ी मुनाफा जिहड़ा लंबे समय लई जिहड़ा कमा सकते हैं क्योंकि अपनी जिहड़ी हैगी छलियां भुन के जिहड़ी खाण दी रीत चलदी है वधिया। फिर इस तों बाद हैगी आ जिहड़ी पर्ल पॉपकॉर्न हैगी है वह अपनी जिहड़ी हैगी फुल्ले बनाउण दे जिहड़े काम आउंदी है। ये दाने जिहड़े आ बहुत जिहड़े अपने गोल हुंदे आ छोटे हुंदे आ ते जिहड़े वधिया जिहड़े हैगे आ फुल्ले बणाउण दे काम आउंदे आ। तकरीबन इसदा जिहड़ा झाड़ है वह 12 क्वांटल आउंदा जी बिल्कुल। इस तों बाद जिहड़ी इक जिहड़ी हैगी आ किस्म हैगी आ प्रकाश, वह इक बेबी कॉर्न जिहड़ी हाँ जी अपनी हैगी तौर ते वर्त सकदे आ। बेबी कॉर्न इह जिहड़ी छल्ली है इक तरह की, वह छल्ली जिहड़ी दे सूत आ गया होवे पर हजे दाने जिहड़े हैगे उह बणने शुरू ना होए होण, उस अवस्था ਦੇ ਵਿੱਚ ਜਿਹੜੀ ਆਪਾਂ ਛੱਲੀ ਤੋੜ ਕੇ ਵਰਤਣੀ ਉਹਨੂੰ ਬੇਬੀ ਕੋਰ ਆਪਾਂ ਜਿਹੜਾ ਕਹਿੰਦੇ ਮਤਲਬ ਉਹਨੂੰ ਜਲਦੀ ਤੋੜ ਲੈਂਦੇ ਹਾਂ ਜਲਦੀ ਤੋੜ ਲੈਂਦੇ ਆ ਜੀ। ਉਹਦੇ ਲਈ ਪ੍ਰਕਾਸ਼ ਜਿਹੜੀ ਹੈਗੀ ਆ ਕਿਸਮ ਜ਼ਿਆਦਾਤਰ ਵਰਤੀ ਜਾਂਦੀ ਹੈ, ਤੇ ਜਿਹੜੀ ਬੇਬੀ ਕੋਰਨ ਹੈਗੀ ਆ ਇਹ ਆਪਣੇ ਜਿਹੜੇ ਹੈਗੇ ਆ ਸੈਲਡ ਦੇ ਤੌਰ ਤੇ ਜਾਂ ਪਕੌੜੇ ਬਣਾਉਣ ਦੇ ਲਈ ਵਰਤੀ ਜਾਂਦੀ ਹੈ, ਇਹਦੀ ਕਾਫੀ ਮੰਗ ਹੈਗੀ। ਹਾਂਜੀ, ਤਾਂ ਬਹੁਤ ਸਾਰੀਆਂ ਕਿਸਮਾਂ ਜਿਵੇਂ ਆਪਾਂ ਕਹਿ ਲਈਏ ਮੱਕੀ ਦੀਆਂ ਵੀ ਜਿਹੜੀਆਂ ਅਲੱਗ ਅਲੱਗ ਸਮੇਂ ਤੇ ਅਲੱਗ ਅਲੱਗ ਕੰਮਾਂ ਦੇ ਲਈ ਆਪਾਂ ਵਰਤਦੇ ਹਾਂ।
ਸੋ ਸਾਡੇ ਸਰੋਤਿਆਂ ਨੂੰ ਇੱਕ ਗੱਲ ਹੋਰ ਦੱਸਦੀ ਕਿ ਅੱਜ ਦੇ ਇਸ ਵਿਸ਼ੇ ਦੇ ਸੰਬੰਧ ਦੇ ਵਿੱਚ ਅਗਰ ਕੋਈ ਵੀ ਕਿਸਾਨ ਵੀਰ ਕੋਈ ਸਵਾਲ ਪੁੱਛਣਾ ਚਾਹੁੰਦੇ ਨੇ ਤਾਂ ਸਾਡੇ ਸਟੂਡੀਓ ਦਾ ਨੰਬਰ ਡਾਇਲ ਕਰ ਸਕਦੇ ਨੇ 0164-2244-331। ਸੋ ਡਾਕਟਰ ਸਾਹਿਬ, ਆਪਾਂ ਅਗਲੇ ਸਵਾਲ 'ਤੇ ਆਉਂਦੇ ਹਾਂ ਕਿ ਬਿਜਾਈ ਦੇ ਸਹੀ ਸਮਾਂ ਕੀ ਹੋ ਸਕਦਾ ਹੈ ਅਤੇ ਬਿਜਾਈ ਦੀ ਜਿਹੜੀ ਆਪਾਂ ਬੀਜ ਬੀਜਣਾ ਆ ਉਹਦੀ ਸਹੀ ਮਾਤਰਾ ਕੀ ਹੋ ਸਕਦੀ ਹੈ? ਹਾਂਜੀ, ਜਿਹੜਾ ਇਹ ਜਿਹੜੀ ਸਾਉਣੀ ਰੁੱਤ ਦੀ ਮੱਕੀ ਹੈ, ਇਹਦਾ ਜਿਹੜਾ ਬਿਜਾਈ ਦਾ ਸਮਾਂ ਹੈਗਾ ਉਹ ਮਈ ਦੇ ਜਿਹੜਾ ਲਾਸਟ ਵਾਲਾ ਵੀਕ ਹੈਗਾ ਉਹ ਤੋਂ ਸਟਾਰਟ ਹੋਈ ਨਾ ਜੂਨ ਦੇ ਅੰਤ ਤੱਕ ਚੱਲਦਾ। ਪਰ ਇੱਥੇ ਇੱਕ ਖਾਸ ਧਿਆਨ ਰੱਖਣ ਵਾਲੀ ਗੱਲ ਇਹ ਹੈ ਵੀ ਜਦੋਂ ਆਪਾਂ ਮੱਕੀ ਦੀ ਬਿਜਾਈ ਕਰਨੀ ਹੈ, ਜੇ ਕੁਛ ਖੇਤਾਂ ਦੇ ਵਿੱਚ ਆਪਣੀ ਲੱਗਦਾ ਵੀ ਪਾਣੀ ਨਾਲ ਨੁਕਸਾਨ ਹੋ ਸਕਦਾ ਮੱਕੀ ਦਾ, ਤਾਂ ਉਸ ਉਹਨਾਂ ਖੇਤਾਂ ਦੇ ਵਿੱਚ ਜਿਹੜੀ ਮੱਕੀ ਦੀ ਬਿਜਾਈ ਆ ਉਹ ਮਈ ਦੇ ਜਿਹੜੇ ਆਪਣੇ ਲਾਸਟ ਵੀਕ ਦੇ ਵਿੱਚ ਜਾਂ ਜੂਨ ਦੇ ਸਟਾਰਟ ਦੇ ਵਿੱਚ ਹੀ ਕਰ ਲਓ, ਪੂਰਾ ਜੂਨ ਨਾ ਲੈ ਕੇ ਜਾਓ, ਤਾਂ ਕਿ ਜਿਹੜੇ ਮੱਕੀ ਆ ਉਦੋਂ ਤੱਕ ਜਿਹੜੀ ਚੰਗੀ ਜਿਹੜੀ ਹੈਗੀ ਪੁੰਗਰ ਕੇ ਸੰਭਲ ਜਾਵੇ। ਜੇ ਉਹਦੇ ਵਿੱਚ ਪਾਣੀ ਖੜਦਾ ਤਾਂ ਉਹ ਉਹਨੂੰ ਕੋਈ ਨੁਕਸਾਨ ਨਾ ਹੋਵੇ, ਇਹ ਗੱਲ ਦਾ ਧਿਆਨ ਰੱਖਣਾ। ਕੁਛ ਇਹ ਹੈ ਵੀ ਜਿਹੜੀ ਅਗੇਤੀ ਬੀਜੀ ਆ ਉਹਦੀ ਫਸਲ ਦਾ ਝਾੜ ਵੀ ਵਧੀਆ ਰਹਿੰਦਾ। ਫਿਰ ਜਿਹੜੀ ਬੀਜ ਦੀ ਮਾਤਰਾ ਹੈਗੀ ਹੈ, ਇਕੱਲੀ ਪਰਲ ਪੌਪਕੋਰਨ ਜਿਹੜੀ ਕਿਸਮ ਹੈ ਉਹਨੂੰ ਛੱਡ ਕੇ ਬਾਕੀ ਸਾਰੀਆਂ ਦਾ 10 ਕਿਲੋ। ਜਿਹੜੀ ਪਰਲ ਪੌਪਕੋਰਨ ਹੈ ਉਹਦਾ ਜਿਹੜਾ ਹੈਗਾ ਕਿ ਮੈਂ ਪਹਿਲਾਂ ਬੋਲਿਆ ਸੀ ਉਹਦੇ ਜਿਹੜੇ ਦਾਣੇ ਬਰੀਕ ਹੁੰਦੇ ਆ ਤਾਂ ਉਹਦਾ ਬੀਜ 7 ਕਿਲੋ ਹੈ। ਜੀ ਬਿਲਕੁਲ। ਅਤੇ ਇੱਕ ਡਾਕਟਰ ਸਾਹਿਬ, ਜਿਵੇਂ ਆਪਾਂ ਬੀਜ ਦੀ ਹੈ ਨਾ ਇੱਕ ਸੋਧ ਕਰਨੀ ਹੁੰਦੀ ਹੈ, ਕੋਈ ਜੀਵਾਣੂ ਟੀਕਾ ਜਿਵੇਂ ਲਾਉਂਦੇ ਹਾਂ, ਅਤੇ ਉਹਦਾ ਕੀ ਕੰਮ ਹੁੰਦਾ ਹੈ ਵੀ ਜਿਹਦੇ ਨਾਲ ਝਾੜ 'ਚ ਕੋਈ ਵਾਧਾ ਹੁੰਦਾ? ਹਾਂਜੀ ਹਾਂਜੀ, ਜਿਹੜਾ ਜੀਵਾਣੂ ਖਾਦ ਦਾ ਜੀਵਾਣੂ ਟੀਕਾ ਮੱਕੀ ਲਈ ਜਿਹੜਾ ਹੈਗਾ ਗਾ ਉਹ ਆਪਾਂ 1/2 ਕਿਲੋ ਜਿਹੜਾ ਹੈਗਾ ਗਾ ਜੀਵਾਣੂ ਟੀਕਾ ਜਿਹੜਾ ਹੈਗਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਜਾਂ ਜਿੰਨੇ ਵੀ ਆਪਣੇ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਉੱਥੇ ਜਿਹੜਾ ਆਪਾਂ ਨੂੰ ਜਿਹੜਾ ਉਪਲਬਧ ਹੋ ਜਾਂਦਾ ਉਹ ਆਪਾਂ ਲਿਆ ਕੇ ਉਹਨੂੰ 1 ਲੀਟਰ ਜਿਹੜਾ ਹੈਗਾ ਪਾਣੀ ਦੇ ਵਿੱਚ ਘੋਲ ਲੈਣਾ। ਉਸ ਤੋਂ ਬਾਅਦ ਜਿੰਨੇ ਹੀ ਬੀਜ ਦੀ ਮਾਤਰਾ ਆਪਾਂ ਪ੍ਰਤੀ ਏਕੜ ਸਿਫਾਰਸ਼ ਆ ਉਹਦੇ ਉੱਤੇ ਇਹਨੂੰ ਲਾ ਦੇਣਾ, ਫਿਰ ਛਾਵੇਂ ਜਿਹੜਾ ਹੈਗਾ ਸੁਕਾਉਣਾ। ਉਸ ਤੋਂ ਬਾਅਦ ਜਲਦੀ ਹੋ ਸਕੇ ਤਾਂ ਬਿਜਾਈ ਜਿਹੜੀ ਕਰ ਦੇਣੀ ਚਾਹੀਦੀ। ਇੱਕ ਗੱਲ ਇੱਕ ਖਾਸ ਜਿਹੜਾ ਧਿਆਨ ਰੱਖਣਾ ਉਹ ਇਹ ਵੀ ਜੇ ਉੱਲੀ ਨਾਸ਼ਕ ਨਾਲ ਆਪਾਂ ਸੋਧਣਾ ਹੋਵੇ ਬੀਜ ਤਾਂ ਉੱਲੀ ਨਾਸ਼ਕ ਨਾਲ ਪਹਿਲਾਂ ਸੋਧਣਾ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਖਾਦ ਵਾਲਾ ਟੀਕਾ ਲਗਾਉਣਾ ਹੈਗਾ। ਇਸ ਨਾਲ ਜਿਹੜੀ ਹੈਗੀ ਹੈ ਆਪਣੀ ਫਸਲ ਦਾ ਝਾੜ ਵੀ ਵੱਧਦਾ ਅਤੇ ਦੂਸਰਾ ਇਸ ਦੇ ਨਾਲ ਨਾਲ ਜਿਹੜੀ ਹੈਗੀ ਹੈ ਜ਼ਮੀਨ ਦੀ ਸਿਹਤ ਵੀ ਜਿਹੜੀ ਹੈਗੀ ਆ ਉਹ ਵਧੀਆ ਰਹਿੰਦੀ ਹੈ ਅਤੇ ਬਰਕਰਾਰ ਰਹਿੰਦੀ ਹੈ। ਜੀ, ਸੋ ਡਾਕਟਰ ਸਾਹਿਬ, ਜਿਵੇਂ ਆਪਾਂ ਨਾ ਮੱਕੀ ਦੀਆਂ ਕਿਸਮਾਂ ਦੇਖ ਲਈਆਂ ਵੀ ਆਪਾਂ ਹਾਂ ਉੱਨਤ ਕਿਸਮਾਂ ਬੀਜ ਸਕਦੇ ਹਾਂ ਅਤੇ ਬਿਜਾਈ ਦਾ ਸਹੀ ਸਮਾਂ ਵੀ ਇਹ ਹੋ ਸਕਦਾ ਹੈ, ਅਤੇ ਉਹ ਸਭ ਤੋਂ ਪਹਿਲਾਂ ਜਿਵੇਂ ਗੱਲ ਆਉਂਦੀ ਹੈ ਖੇਤ ਦੀ ਤਿਆਰੀ ਦੀ, ਹੈ ਨਾ, ਵੀ ਉਹ ਕਿਹੋ ਜਿਹੀ ਮਿੱਟੀ ਹੋਣੀ ਚਾਹੀਦੀ ਹੈ, ਕਿਸ ਤਰੀਕੇ ਦੇ ਨਾਲ ਅਸੀਂ ਖੇਤ ਦੀ ਤਿਆਰੀ ਕਰ ਸਕਦੇ ਹਾਂ ਇਹਦੀ ਬਿਜਾਈ ਤੋਂ ਪਹਿਲਾਂ? ਹਾਂਜੀ, ਜਿਹੜਾ ਖੇਤ ਦੀ ਤਿਆਰੀ ਤੋਂ ਪਹਿਲਾਂ ਆਪਾਂ ਨੂੰ ਖੇਤ ਦੀ ਚੋਣ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਕਿਸ ਤਰ੍ਹਾਂ ਦੀ ਜਿਹੜੀ ਹੈ ਇਸ ਨੂੰ ਜਿਹੜੀ ਹੈ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਦੇ ਵਿੱਚ ਬੀਜਿਆ ਜਾਂਦਾ। ਹਾਂਜੀ, ਸਾਰ ਨੂੰ ਜਿਹੜੀ ਖਾਸ ਗੱਲ ਦਾ ਧਿਆਨ ਰੱਖਣਾ ਉਹ ਇਹ ਹੈ ਵੀ ਜਿਹੜੀ ਕੋਈ ਵੀ ਮਿੱਟੀ ਹੈ ਉਹ ਨਿਕਾਸ ਵਾਲੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਮੱਕੀ ਹੈ ਜੇ ਪਾਣੀ ਉਹਦੇ ਵਿੱਚ ਖੜਦਾ ਤਾਂ ਉਹ ਬੜੀ ਸੈਂਸਿਟਿਵ ਹੈ ਇਹਨੂੰ, ਤਾਂ ਉਹਦੇ ਨਾਲ ਨੁਕਸਾਨ ਹੁੰਦਾ ਅਤੇ ਨਿਕਾਸ ਜ਼ਰੂਰ ਹੋਣਾ ਚਾਹੀਦਾ। ਫਿਰ ਉਸ ਤੋਂ ਬਾਅਦ ਜਿਹੜਾ ਖੇਤ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਡੂੰਘਾ ਵਾਹੁਣਾ 3-4 ਵਾਰ, ਅਤੇ ਫਿਰ ਉਸ ਤੋਂ ਬਾਅਦ ਵਧੀਆ ਚੰਗੇ ਸੁਹਾਗੇ ਲਾ ਕੇ ਜਿਹੜੀ ਹੈਗੀ ਆਪਾਂ ਬਿਜਾਈ ਕਰ ਸਕਦੇ। ਜੀ, ਅਤੇ ਡਾਕਟਰ ਸਾਹਿਬ, ਅਗਰ ਆਪਾਂ ਬਿਜਾਈ ਦੇ ਢੰਗ ਦੀ ਗੱਲ ਕਰੀਏ ਹੁਣ ਤਾਂ ਕਿਹੜੇ ਕਿਹੜੇ ਮਤਲਬ ਢੰਗਾਂ ਦੇ ਨਾਲ ਅਸੀਂ ਮੱਕੀ ਦੀ ਬਿਜਾਈ ਕਰ ਸਕਦੇ ਹਾਂ? ਹਾਂਜੀ, ਜਿਹੜੀ ਮੱਕੀ ਦੀ ਬਿਜਾਈ ਹੈ ਜੇ ਆਪਾਂ ਪਹਿਲਾਂ ਆਮ ਜਿਹੜਾ ਢੰਗ ਚੱਲਦਾ ਤਾਂ ਉਹ ਪੱਧਰੀ ਜਿਹੜੀ ਬਿਜਾਈ ਹੈ ਉਹਦੇ ਵਿੱਚ ਜਿਹੜੀ ਹੈਗੀ ਹੈ ਜਿਹੜਾ ਕਤਾਰ ਤੋਂ ਕਤਾਰ ਦਾ ਫਾਸਲਾ ਜਿਹੜਾ ਆਪਾਂ ਰੱਖਣਾ ਹੁੰਦਾ ਉਹ 7 ਸੈਂਟੀਮੀਟਰ, ਅਤੇ ਜਿਹੜਾ ਹੈਗਾ ਪਲਾਂ ਬੂਟੇ ਤੋਂ ਬੂਟੇ ਦਾ ਫਾਸਲਾ 20 ਸੈਂਟੀਮੀਟਰ ਰੱਖ ਕੇ ਆਪਾਂ ਬਿਜਾਈ ਕਰਨੀ ਹੈ, 3 ਤੋਂ ਜਿਹੜਾ ਹੈਗਾ 5 ਸੈਂਟੀਮੀਟਰ ਜਿਹੜਾ ਹੈਗਾ ਡੂੰਘਾਈ 'ਤੇ ਲਾਉਣਾ ਬੀਜ। ਜੀ, ਇਹ ਜਿਹੜਾ ਆਮ ਜਿਹੜਾ ਪੱਧਰਾ ਜਿਹੜਾ ਹੈਗਾ ਤਰੀਕਾ ਚੱਲਦਾ। ਫਿਰ ਉਸ ਤੋਂ ਬਾਅਦ ਖਾਲੀਆਂ ਦੇ ਵਿੱਚ ਜਿਹੜੀ ਬਿਜਾਈ ਹੁੰਦੀ ਹੈ, ਹਾਂਜੀ, ਜਿਹੜੀ ਇਹ ਬਿਜਾਈ ਹੈ ਖਾਲੀਆਂ ਦੇ ਵਿੱਚ ਉਹਦੇ ਵਿੱਚ ਖਾਸ ਧਿਆਨ ਰੱਖਣਾ ਜੇ ਇਹ ਤਰੀਕਾ ਆਪਾਂ ਅਪਣਾਉਣਾ ਚਾਹੁੰਦੇ ਹਾਂ, ਹਾਂਜੀ, ਤਾਂ ਇਹ ਜਿਹੜਾ ਹੈਗਾ ਤਰੀਕਾ ਅਪਣਾਉਣ ਲਈ ਜੀ ਆਪਾਂ ਨੂੰ ਜਿਹੜਾ ਹੈਗਾ ਗਾ ਮਈ ਤੋਂ ਐਂਡ ਤੋਂ ਲੈ ਕੇ ਅਤੇ ਜੂਨ ਦੇ ਅੱਧ ਤੱਕ ਹੀ ਬਿਜਾਈ ਜਿਹੜੀ ਹੈਗੀ ਹੈ ਕਰਨੀ ਹੈ ਇਸ ਤਰੀਕੇ ਨਾਲ। ਖਾਲੀਆਂ ਜਿਹੜੀਆਂ ਆਪਣਾ ਆਮ ਰੇਜਰ ਮਸ਼ੀਨ ਜਿਹੜੀ ਹੈਗੀ ਟਰੈਕਟਰ ਨਾਲ ਚੱਲਣ ਵਾਲੀ ਖਾਲੀਆਂ ਬਣਾ ਕੇ ਅਤੇ ਉਸ 'ਤੇ ਉੱਤੇ ਜਿਹੜਾ ਆਪਾਂ ਖਾਲੀਆਂ ਦੇ ਵਿੱਚ ਜਿਹੜੀ ਹੈਗੀ ਹੈ ਬਿਜਾਈ ਕਰ ਦੇਣੀ ਹੈ। ਇਹਦੇ ਨਾਲ ਜਿਹੜਾ ਹੈਗਾ ਬਹੁਤ ਵਧੀਆ ਫਾਇਦਾ ਹੁੰਦਾ, ਇੱਕ ਤਾਂ ਝਾੜ ਵੱਧਦਾ, ਦੂਸਰਾ ਜਿਹੜਾ ਹੈਗਾ ਖਾਲੀਆਂ ਵਿੱਚ ਲੱਗੀ ਹੋਣ ਕਰਕੇ ਮੱਕੀ ਜਿਹੜੀ ਹੈ ਡਿੱਗਦੀ ਨਹੀਂ। ਹਾਂਜੀ, ਫਿਰ ਇਸ ਤੋਂ ਬਾਅਦ ਜਿਹੜਾ ਤਰੀਕਾ ਆਉਂਦਾ ਜਿਹੜਾ ਤੀਸਰਾ ਤਰੀਕਾ ਹੈਗਾ ਉਹ ਬੈੱਡਾਂ ਉੱਤੇ ਜਾਂ ਵੱਟਾਂ ਉੱਤੇ ਜਿਹੜੀ ਇਹਦੀ ਲਵਾਈ ਕੀਤੀ ਜਾਂਦੀ। ਹਾਂਜੀ, ਤਾਂ ਜਿਹੜੀ ਬੈੱਡਾਂ ਉੱਤੇ ਲਵਾਈ ਆ ਉਹਦਾ ਇੱਕ ਫਾਇਦਾ ਇਹ ਆ ਬੈੱਡ ਜਿਹੜਾ ਹੈਗਾ ਵੱਟਾਂ 'ਤੇ ਬੈੱਡਾਂ 'ਤੇ ਲਾਉਂਦੇ ਹਾਂ, ਉਹਦੇ ਵਿੱਚ ਆਪਾਂ ਨੂੰ ਜਿਹੜਾ ਹੈਗਾ ਗਾ ਜਦੋਂ ਜ਼ਿਆਦਾ ਬਾਰਿਸ਼ਾਂ ਕਰਕੇ ਜਿਹੜਾ ਪਾਣੀ ਹੈ ਛੋਟੀ ਹੁੰਦੀ ਹੈ ਜਦੋਂ ਮੱਕੀ ਦੀ ਫਸਲ, ਤਾਂ ਉਹਨੂੰ ਨੁਕਸਾਨ ਜਿਹੜਾ ਹੈਗਾ ਨਹੀਂ ਹੁੰਦਾ ਜ਼ਿਆਦਾ ਪਾਣੀ ਨਾਲ। ਅਤੇ ਜਿਹੜੇ ਬੈੱਡ ਹੈਗੇ 67 ਪੁਆਇੰਟ ਜਿਹੜੇ 5 ਸੈਂਟੀਮੀਟਰ ਦੇ ਜਿਹੜੇ ਆਪਾਂ ਬੈੱਡ ਬਣਾਉਣੇ ਆ, ਉਹਦੇ ਵਿੱਚ ਜਿਹੜੇ ਇਹ ਵਿਚਕਾਰ ਜਿਹੜੀ ਹੈਗੀ ਲਾਈਨ ਜਿਹੜੀ ਹੈਗੀ ਆ 3 ਤੋਂ 5 ਸੈਂਟੀਮੀਟਰ ਜਿਹੜੀ ਡੂੰਘੀ ਖਿੱਚ ਕੇ ਉਹਦੇ ਵਿੱਚ ਜਿਹੜੀ ਆਪਾਂ ਬਿਜਾਈ ਕਰਦੇ ਹਾਂ ਕਿ ਜਿਹੜੀ ਹੈਗੀ ਬੈੱਡਾਂ 'ਤੇ ਬਿਜਾਈ ਹੈ। ਪਰ ਇਹਦੇ ਵਿੱਚ ਜਿਹੜਾ ਹੈਗਾ ਬੂਟੇ ਤੋਂ ਬੂਟੇ ਦਾ ਫਾਸਲਾ ਉਹ 18 ਸੈਂਟੀਮੀਟਰ ਰੱਖਣਾ।
जी फिर इस तो बाद जी वटा उ जी है बिजाई है वटा दे जी 60 सेंटीमीटर की विस्ते जी है वटा जहाँ जानिया ने फिर उस तो बाद जो है जो पौधे है पौधे का फासला 20 सेंटीमीटर का होना चाहिए जी। सो डॉक्टर साहब अपन ये गलबात जारी रखेंगे तो साढ़े एक कॉलर जुड़ चुके हैं। हैलो सत श्री अकाल जी, कितों बोल रहे हो जी? ठीक है जी डॉक्टर साहब, थोड़ी आवाज सुन रहे हैं जी, तुसी अपना सवाल पूछो। सत श्री अकाल जी। हाँ जी हाँ जी हाँ जी हाँ जी हाँ जी जी खादा बारे है वो असं अगे जानकारी देवे, पर जरा जो बूटे तो लाइन टू लाइन का फासला है वो 60 सेंटीमीटर, बूटे तो बूटे का जो फासला है 20 सेंटीमीटर रखना जी। खादा बारे असं अगे जी है गल करा सुन लेना जी। जी बहुत बहुत शुक्रिया जी। सो डॉक्टर साहब आप गल कर रहे बिजाई के अलग अलग ढंग की। हाँ जी जी इस तो बाद जो अपना एक ढंग हो रहा है जो जीरो टिल आप बिजाई करनी है जी वो जी है बिना बाही खेत में जी है बिजाई कर सकते हैं। जो फासला जो है पौधे तो पौधे का कतार तो कतार का वो सेम ही रहना है जी बिल्कुल। तो एक डॉक्टर साहब जिवें आपां नूं कॉलर ने भी गल पूछी सी कि आपां नरमे की फसल के बिजाई कर सकते हैं, जिवें आपां इहनूं रलमी फसल भी कह सकते हैं भी किसी होर फसल के नाल भी आपां इहनूं बीज रहे। मक्की जी है बहुत वधिया उन्हां दा एक सवाल सीगा जी, ट्रैप क्रॉप के तौर पर भी वरती जाती है मक्की नूं पहला ही जिहड़ा हैगा कहिंदे कई जिहड़े इनसैक्ट नूं जिहड़ी हैगी इह अट्रैक्ट आपदे वल करदी है ते कॉटन जिहड़ा हैगा बच जांदा जी। उस तौर पर भी जिहड़ी हैगी इह बीजी जा सकदी है जी तो मतलब एक खेत दे विच आपां दो फसलां बीज के चंगा मुनाफा ले सकते हैं जी। सो डॉक्टर साहब अगली गल आउंदी है कि सौनी रुत्त दी मक्की च आपां नदीना दी गल करिए, कंट्रोल कर सकते हैं। पहला जिहड़ा हैगा कास्तकारी ढंग है, कास्तकारी ढंग दे विच इह वी आपां जिहड़ी गोड्डी कर सकते 15 दिन बाद जां 30 दिन बाद। हाँ जी फिर जिहड़ी हैगी है जी इस तों बाद जिहड़ा हैगा आपां इहदे विच जिहड़ी हैगी झोने की पराली है, देखो एक झोने की पराली का भी प्रबंधन हो जाता ते नाल नाल अपने नदीना का ਉਹਨੂੰ ਆਪਾਂ ਬਿਜਾਈ ਦੇ ਸਮੇਂ ਹੀ ਜਿਹੜਾ ਹੈਗਾ ਪੂਰੇ ਜਿਹੜੇ ਹੈਗੇ ਆ ਕਤਾਰਾਂ ਦੇ ਵਿੱਚ ਵਿਛਾ ਦੇਣਾ 30 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਹੈਗੀ ਹੈ ਇਹ ਆਪਾਂ ਪਰਾਲੀ ਹੈ ਜਿਹੜੀ ਵਰਤ ਸਕਦੇ ਹਾਂ। ਇਸ ਨਾਲ ਜਿਹੜੇ ਨਦੀਨਾਂ ਦੇ ਜਿਹੜਾ ਹੈ ਕੰਟਰੋਲ ਪਾਇਆ ਜਾ ਸਕਦਾ। ਫਿਰ ਇੱਕ ਹੋਰ ਜਿਹੜੀ ਚੀਜ਼ ਹੈ ਇਹਦੇ ਮੱਕੀ ਦੀ ਜਿਵੇਂ ਆਪਾਂ ਦੱਸਿਆ ਵੀ 60 ਸੈਂਟੀਮੀਟਰ ਦੇ ਜਿਹੜੇ ਹੈਗੇ ਆਪਾਂ ਕਤਾਰ ਤੋਂ ਕਤਾਰ ਦਾ ਫਾਸਲਾ ਦੇ ਉਹਦੇ ਵਿਚਾਲੇ ਜਿਹੜੇ ਹੈਗੇ ਇੱਕ ਜਾਂ ਦੋ ਜਿਹੜੀਆਂ ਕਤਾਰਾਂ ਆਪਾਂ ਹੈਗੀਆਂ ਰਵਾ ਨਹੀਂ ਲਾ ਸਕਦੇ ਜੀ, ਤਾਂ ਰਵਾਹ ਜਿਹੜੀ ਹੈਗੀ ਹੈ ਬਿਜਾਈ ਮੱਕੀ ਦੇ ਨਾਲ ਹੀ ਕਰ ਦੇਣੀ ਹੈ, ਪਰ ਜਿਹੜੀ ਇਹਦੀ ਵਾਢੀ ਹੈ ਰਵਾਂ ਦੀ ਉਹ 35 ਤੋਂ 45 ਦਿਨਾਂ ਬਾਅਦ ਬਿਜਾਈ ਤੋਂ ਆਪਾਂ ਕਰ ਲੈਣੀ ਹੈ ਜੋ ਕਿ ਆਪਣੇ ਚਾਰੇ ਦੇ ਤੌਰ 'ਤੇ ਪਾਤੇ। ਇਹਦੇ ਲਈ ਦੋ ਵਰਾਇਟੀਆਂ ਰਵਾਂ ਦੀਆਂ, ਇੱਕ 88 ਹੈ ਰਵਾਂ 88, ਇੱਕ ਹੈਗੀ ਹੈ CL 300 ਜਿਹੜੀ ਕਿਸਮਾਂ ਬੀਜ ਸਕਦੇ ਹਾਂ। ਹਾਂਜੀ ਹਾਂਜੀ ਇਹਨਾਂ ਦੀ ਫਸਲ ਦੇ ਨਾਲ ਹਾਂਜੀ ਹਾਂਜੀ ਬਿਜਾਈ ਹੋ ਸਕਦੀ ਜੀ। ਸੋ ਡਾਕਟਰ ਸਾਹਿਬ ਜਿਵੇਂ ਤੁਸੀਂ ਗੱਲ ਕੀਤੀ ਕਿ ਆਪਾਂ ਵੈਸੇ ਤਾਂ ਜਿਹੜਾ ਸਹੀ ਤਰੀਕਾ ਵੀ ਹੈ ਨਾ ਵੀ ਇੱਕ ਸਿੰਪਲ ਜਿਹਾ ਤਰੀਕਾ ਵੀ ਨਦੀਨਾਂ ਦੀ ਰੋਕਥਾਮ ਦੇ ਲਈ ਆਪਾਂ ਗੋਡੀ ਕਰ ਲੈਂਦੇ ਹਾਂ, ਤੇ ਜੇ ਆਪਾਂ ਕਿਸੇ ਰਸਾਇਣਿਕ ਢੰਗ ਤਰੀਕੇ ਦੀ ਵਰਤੋਂ ਕਰਨੀ ਹੋਵੇ ਤਾਂ ਉਹ ਆਪਾਂ ਕਿਹੜੀਆਂ ਦਵਾਈਆਂ ਵਰਤ ਸਕਦੇ ਹਾਂ ਵੀ ਜਿਹਦੇ ਨਾਲ ਆਪਣੇ ਨਦੀਨ ਫਸਲ 'ਚੋਂ ਖਤਮ ਹੋ ਸਕਣ? ਹਾਂਜੀ ਜਿਹੜੇ ਰਸਾਇਣਿਕ ਢੰਗ ਹੈ ਉਹਦੇ ਵਿੱਚ ਆਪਾਂ ਜਿਹੜੀ ਹੈਗੀ ਇੱਕ ਐਟਰਾਡਾਫ ਦਵਾਈ ਹੈ ਜੀ ਬਿਜਾਈ ਤੋਂ 10 ਦਿਨਾਂ ਦੇ ਅੰਦਰ ਅੰਦਰ ਉਹਦਾ ਆਪਾਂ ਛਿੜਕਾਅ ਕਰਨਾ। ਉਹਦੇ ਵਿੱਚ ਇਹ ਧਿਆਨ ਰੱਖਣਾ ਜੇ ਜ਼ਮੀਨਾਂ ਆਪਣੀਆਂ ਦਰਮਿਆਨੇ ਤੋਂ ਭਾਰੀਆਂ ਹੈ ਤਾਂ ਉਹਦੀ ਜਿਹੜੀ ਡੋਜ਼ ਹੈ ਉਹ 800 ਗ੍ਰਾਮ ਪ੍ਰਤੀ ਏਕੜ ਜਿਹੜੀ ਵਰਤਣੀ ਹੈ, ਹਲਕੀਆਂ ਜ਼ਮੀਨਾਂ ਲਈ 500 ਗ੍ਰਾਮ ਜਿਹੜੀ ਵਰਤਣੀ ਹੈ ਅਤੇ ਉਹਨੂੰ ਆਪਾਂ 200 ਲੀਟਰ ਪਾਣੀ ਦੇ ਵਿੱਚ ਜਿਹੜਾ ਹੈਗਾ ਘੋਲ ਬਣਾ ਕੇ ਛਿੜਕਾਅ ਕਰ ਸਕਦੇ ਜੀ। ਇਹਦੇ ਨਾਲ ਜਿਹੜਾ ਹੈਗਾ ਜ਼ਿਆਦਾਤਰ ਜਿਹੜੇ ਬਰੋਡ ਲੀਫ ਨਾਲ ਘਾਹ ਵਾਲੇ ਕੁਛ ਨਦੀਨਾਂ ਦੀ ਜਿਹੜੇ ਕੰਟਰੋਲ ਕਰ ਸਕਦੇ ਹਾਂ ਜੀ। ਇਸ ਤੋਂ ਬਾਅਦ ਜੇ ਇਸ ਸਮੇਂ ਦੀ ਆਪਾਂ ਤੋਂ ਜਿਹੜੇ ਹੈਗਾ ਛਿੜਕਾਅ ਨਾ ਹੋ ਸਕੇ ਤਾਂ 20 ਦਿਨਾਂ ਬਾਅਦ ਹਾਂਜੀ ਇੱਕ ਹੋਰ ਜੋ ਸਿਫਾਰਸ਼ ਹੈ ਯੂਨੀਵਰਸਿਟੀ ਵੱਲੋਂ ਲੋਡਿਸ ਦਵਾਈ ਹੈ 105 ml ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਹੈਗੀ ਉਹਨੂੰ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਛਿੜਕਾਅ ਕੀਤਾ ਜਾ ਸਕਦਾ ਜੀ ਬਿਲਕੁਲ। ਸੋ ਜੇ ਆਪਾਂ ਇਹਨਾਂ ਚੀਜ਼ਾਂ ਦਾ ਸਹੀ ਸਮੇਂ ਤੇ ਉਹ ਕਰ ਲਈਏ ਰੋਕਥਾਮ ਕਰ ਦਈਏ ਤਾਂ ਚੰਗਾ ਝਾੜ ਆਪਾਂ ਨੂੰ ਫਸਲ ਦਾ ਵਧੀਆ ਮਿਲ ਸਕਦਾ ਹੈ। ਸੋ ਸਾਡੇ ਸਰੋਤਿਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਹੋਏ ਨੇ ਡਾਕਟਰ ਬਲਤੇਜ ਸਿੰਘ ADO ਤਲਵੰਡੀ ਸਾਬੋ ਤੇ ਉਹ ਸਾਨੂੰ ਜਾਣਕਾਰੀ ਦੇ ਰਹੇ ਨੇ ਸੌਣੀ ਰੁੱਤ ਦੀ ਮੱਕੀ ਦੀ ਕਾਸ਼ਤ ਸੰਬੰਧੀ। ਸੋ ਡਾਕਟਰ ਸਾਹਿਬ ਆਪਾਂ ਅਗਲੇ ਸਵਾਲ 'ਤੇ ਆਉਂਦੇ ਹਾਂ ਕਿ ਜਿਹੜੀ ਹੁਣ ਆਪਾਂ ਗੱਲ ਕੀਤੀ ਨਦੀਨਾਂ ਦੀ,
ਤੇ ਉਸ ਤੋਂ ਬਾਅਦ ਇੱਕ ਜ਼ਰੂਰੀ ਗੱਲ ਹੁੰਦੀ ਹੈ ਕਿ ਕੋਈ ਵੀ ਫਸਲ ਦੀ ਦੇਖਭਾਲ ਕਰਨੀ ਬਿਜਾਈ ਤੋਂ ਬਾਅਦ ਤੇ ਅਗਰ ਆਪਾਂ ਫਸਲ ਦੇ ਵਿੱਚ ਖਾਦ ਪ੍ਰਬੰਧ ਦੀ ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਖਾਦਾਂ ਕਿਹੜੇ ਕਿਹੜੇ ਸਮੇਂ ਤੇ ਅਸੀਂ ਫਸਲ ਦੇ ਲਈ ਵਰਤ ਸਕਦੇ ਹਾਂ? ਹਾਂਜੀ ਹਾਂਜੀ, ਪਹਿਲਾਂ ਤਾਂ ਵੀ ਜੇ ਸਾਉਣੀ ਦੀ ਮੱਕੀ ਲਾਉਣੀ ਆ ਆਪਾਂ ਤਾਂ ਜੇ ਕਣਕ ਦੀ ਵਾਢੀ ਤੋਂ ਬਾਅਦ ਲਾਉਂਦੇ ਹਾਂ ਕਾਫੀ ਸਮਾਂ ਆਪਣੇ ਕੋਲ ਜਿਹੜਾ ਹੈਗਾ ਹੁੰਦਾ, ਤਾਂ ਉਸੇ ਸਮੇਂ ਆਪਾਂ ਜਿਹੜੀਆਂ ਹਰੀਆਂ ਖਾਦਾਂ ਜਿਹੜੀ ਹੈਗੀਆਂ ਉਹਨਾਂ ਦੀ ਜਿਹੜੀ ਵਰਤੋਂ ਕਰ ਸਕਦੇ ਹਾਂ, ਉਹਨਾਂ ਨੂੰ ਬੀਜ ਸਕਦੇ ਹਾਂ। ਉਹਦੇ ਵਿੱਚ ਜਿਹੜੀ ਹੈਗੀ ਹੈ ਸਣ ਹੈਗੀ ਹੈ, ਜਿਹੜਾ ਕਿ ਢੈਂਚਾ ਹੈਗਾ ਗਾ, ਰਵਾਂ ਹੈਗੇ ਆ, ਇਹਨਾਂ ਦੀ ਬਿਜਾਈ ਆਪਾਂ ਜਿਹੜੀ ਕਰ ਸਕਦੇ ਹਾਂ। ਪਰ ਇਹਨਾਂ ਧਿਆਨ ਰੱਖਣਾ ਵੀ ਜਦੋਂ ਵੀ ਇਹ 45 to 50 ਦਿਨਾਂ ਦੀਆਂ ਹੋ ਗਈਆਂ ਤਾਂ ਇਹਨਾਂ ਨੂੰ ਖੇਤ ਦੇ ਵਿੱਚ ਵਾਹ ਦੇਣਾ। ਮੱਕੀ ਦੀ ਬਿਜਾਈ ਤੋਂ 10 ਦਿਨ ਪਹਿਲਾਂ ਇਹਨਾਂ ਨੂੰ ਖੇਤ ਦੇ ਵਿੱਚ ਵਾਹ ਦੇਣਾ ਚਾਹੀਦਾ, ਹਰੀ ਖਾਦ ਦੇ ਤੌਰ 'ਤੇ ਵਰਤ ਸਕਦੇ ਹਾਂ। ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਰੂੜੀ ਖਾਦ ਜਿਹੜੀ ਹੈਗੀ ਹੈ, ਇਹ ਜਿਹੜੀ ਹੈਗੀ ਹੈ ਮੱਕੀ ਲਈ ਆਪਾਂ ਵਰਤੇ 6 ਟਨ ਜਿਹੜੀ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਵਰਤ ਸਕਦੇ ਹਾਂ। ਫਿਰ ਇਸ ਤੋਂ ਬਾਅਦ ਜਿਹੜੀਆਂ ਹੈਗੀਆਂ ਆਪਣੀਆਂ ਰਸਾਇਣਿਕ ਖਾਦਾਂ ਆ ਜਾਂਦੀਆਂ। ਰਸਾਇਣਿਕ ਖਾਦਾਂ ਦੇ ਵਿੱਚ ਜਿਹੜੀ ਯੂਰੀਆ, ਨਾਈਟ੍ਰੋਜਨ ਖਾਦ ਦੀ ਪੂਰਤੀ ਲਈ ਜਿਹੜੀ ਆਪਾਂ ਯੂਰੀਆ ਵਰਤਦੇ ਹਾਂ, ਉਹ 110 kg ਪ੍ਰਤੀ ਏਕੜ ਦੇ ਹਿਸਾਬ ਨਾਲ, ਅਤੇ DAP ਜਿਹੜੀ ਆਪਣੀ ਹੈਗੀ ਫਾਸਫੋਰਸ ਤੱਤ ਦੀ ਪੂਰਤੀ ਲਈ ਵਰਤਦੇ ਹਾਂ, ਉਹ 55 kg, ਅਤੇ ਮਿਊਰੇਟ ਆਫ ਪੋਟਾਸ਼ ਜਿਹੜੀ ਹੈਗੀ ਆ ਉਹ ਆਪਾਂ ਤਾਂ ਹੀ ਵਰਤਣੀ ਹੈ ਜੇ ਆਪਾਂ ਮਿੱਟੀ ਟੈਸਟ ਕਰਾਇਆ ਅਤੇ ਆਪਣੇ ਉਹਦੇ ਵਿੱਚ ਕਮੀ ਆਉਂਦੀ ਹੈ, ਉਹ 20 kg ਪ੍ਰਤੀ ਜਿਹੜੀ ਏਕੜ ਦੇ ਹਿਸਾਬ ਨਾਲ। ਪਰ ਇਹ ਧਿਆਨ ਰੱਖਣਾ ਵੀ ਜਿਹੜੀਆਂ ਇਹ ਜਿਹੜੀ ਹੁਣ ਆਪਾਂ ਗੱਲਬਾਤ ਕੀਤੀ ਹੈ, ਇਹ ਜਿੰਨੀਆਂ ਲੰਮਾ ਸਮਾਂ ਲੈ ਲੈਣਗੀਆਂ ਜਿਹੜੀਆਂ ਕਿਸਮਾਂ ਨੇ, PMH1, PMH13, PMH11, ਉਹਨਾਂ ਲਈ। ਫਿਰ ਉਸ ਤੋਂ ਬਾਅਦ ਜਿਹੜੀ ਆ ਘੱਟ ਸਮਾਂ ਲੈਣ ਵਾਲੀਆਂ, ਜਿਵੇਂ PMH2 ਆ, ਠੀਕ ਹੈ ਜੀ, ਅਤੇ ਪ੍ਰਭਾਤ ਹੈਗੀਆਂ ਉਹਨਾਂ ਲਈ ਜਿਹੜੀਆਂ ਆਪਾਂ ਜਿਹੜੀ ਹੈਗੀ ਆ ਥੋੜ੍ਹਾ ਜਿਹਾ ਉਹਦੇ ਨਾਲੋਂ ਘੱਟ ਜਿਹੜੀ ਹੈਗੀ ਆ ਰਸਾਇਣ ਦੀ ਵਰਤੋਂ ਕਰ ਲਈਏ। 75 kg ਜਿਹੜੀ ਹੈਗੀ ਆ ਆਪਣੀ ਯੂਰੀਆ ਦੀ ਹੈਗੀ ਹੈ, 27 kg ਜਿਹੜੀ ਆਪਣੀ DAP ਹੈ, ਅਤੇ 15 kg ਜਿਹੜੀ ਹੈਗੀ ਮਿਊਰੇਟ ਆਫ ਪੋਟਾਸ਼ ਵਰਤਣੀ ਹੈ। ਫਿਰ ਇਹਨਾਂ ਦਾ ਜਿਹੜਾ ਪਾਉਣ ਦਾ ਸਮਾਂ ਅਤੇ ਢੰਗ, ਜਿਹੜੀ ਆਪਣੀ ਪੂਰੀ ਦੀ ਪੂਰੀ ਜਿਹੜੀ DAP ਹੈ, ਮਿਊਰੇਟ ਆਫ ਪੋਟਾਸ਼ ਹੈ, ਅਤੇ ਤੀਜਾ ਹਿੱਸਾ 1/3 ਜਿਹੜਾ ਹੈਗਾ ਨਾਈਟ੍ਰੋਜਨ ਦਾ, ਉਹ ਆਪਾਂ ਉਸੇ ਸਮੇਂ ਹੀ ਜਿਹੜਾ ਹੈਗਾ ਖੇਤ ਦੀ ਜਦੋਂ ਆਪਾਂ ਤਿਆਰੀ ਕਰਨੀ ਉਸ ਸਮੇਂ ਪਾ ਦੇਣਾ ਬਿਜਾਈ ਦੇ ਸਮੇਂ। ਫਿਰ ਜਿਹੜਾ ਬਾਕੀ ਹਿੱਸਾ ਰਹਿ ਗਿਆ ਨਾਈਟ੍ਰੋਜਨ ਖਾਦ ਦਾ, ਉਹਨੂੰ 2 ਜਿਹੜੇ ਹੈਗੇ ਆਪਾਂ ਬਰਾਬਰ ਭਾਗਾਂ ਵਿੱਚ ਵੰਡ ਕੇ, ਪਹਿਲੀ ਜਿਹੜੀ ਹੈਗੀ ਆ ਜਦੋਂ ਮੱਕੀ ਗੋਡੇ ਗੋਡੇ ਹੋ ਜਾਏ, ਅਤੇ ਦੂਸਰੀ ਜਿਹੜੀ ਡੋਜ਼ ਹੈਗੀ ਆ ਜਦੋਂ ਉਹਦੇ ਵਿੱਚ ਆਪਣਾ ਨਿਸਾਰਾ ਸ਼ੁਰੂ ਹੋ ਜਾਏ, ਅਤੇ ਉਦੋਂ ਆਪਾਂ ਵਰਤੋਂ ਕਰਨੀ ਹੈ। ਸੋ ਡਾਕਟਰ ਸਾਹਿਬ ਸਾਡੇ ਨਾਲ ਇੱਕ ਕਾਲਰ ਜੁੜ ਚੁੱਕੇ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲਦੇ ਹੋ? ਠੀਕ ਹੈ ਜੀ, ਡਾਕਟਰ ਸਾਹਿਬ ਤੁਹਾਡੀ ਆਵਾਜ਼ ਸੁਣ ਰਹੇ ਨੇ ਜੀ, ਸਵਾਲ ਪੁੱਛੋ। ਹਾਂਜੀ ਹਾਂਜੀ, ਖੇਲਾਂ ਵਾਸਤੇ ਪਰਲ ਪੌਪਕੌਰਨ ਹੈ ਜਿਹੜੀ, ਉਹ ਜਿਹੜੀ ਕਿਸਮ ਹੈ ਜੀ ਉਹ ਆਪਾਂ ਬੀਜ ਸਕਦੇ ਹਾਂ। ਸਮਾਂ ਉਹਦਾ ਵੀ ਇਹੀ ਹੈ ਜੀ, ਮਈ ਦੇ ਲਾਸਟ ਹਫ਼ਤੇ ਤੋਂ ਲੈ ਕੇ ਜੂਨ ਦੇ ਅੰਤ ਤੱਕ ਜਿਹੜੀ ਆਪਾਂ ਬਿਜਾਈ ਕਰ ਸਕਦੇ ਹਾਂ। ਇਹਦਾ ਝਾੜ ਹੈ ਜੀ 12 ਕੁਇੰਟਲ। ਤੇ ਹੁਣ ਜਿਹੜਾ ਸਹੀ ਸਮਾਂ ਚੱਲ ਰਿਹਾ ਜੇ ਆਪਾਂ ਦੇਖੀਏ ਤਾਂ ਬਿਜਾਈ? ਹਾਂਜੀ ਹਾਂਜੀ, ਬਿਜਾਈ ਦਾ ਸਹੀ ਸਮਾਂ ਜੀ। ਸੋ ਡਾਕਟਰ ਸਾਹਿਬ ਆਪਾਂ ਗੱਲ ਕਰ ਰਹੇ ਸੀਗੇ ਕਿ ਇਹਦੇ ਵਿੱਚ ਵੀ ਆਪਾਂ ਖਾਦ ਪ੍ਰਬੰਧ ਦੀ, ਹਾਂਜੀ ਹਾਂਜੀ ਜੀ, ਤੇ ਇੱਕ ਆਪਾਂ ਜਿਵੇਂ ਰਸਾਇਣਿਕ ਖਾਦਾਂ ਦੀ ਗੱਲ ਕੀਤੀ, ਜੇ ਆਪਾਂ ਜੀਵਾਣੂ ਖਾਦਾਂ ਦੀ ਗੱਲ ਕਰੀਏ ਤਾਂ ਉਹਦੇ 'ਚ ਆਪਾਂ ਉਹ ਸਮੇਂ ਆਪਾਂ ਕਿਹੋ ਜਿਹਾ ਪ੍ਰਬੰਧ ਕਰ ਸਕਦੇ ਹਾਂ? ਜੀਵਾਣੂ ਖਾਦ ਦੀ ਆਪਾਂ ਜੇ ਪਹਿਲਾਂ ਗੱਲ ਕਰ ਚੁੱਕੇ ਹਾਂ ਮੈਡਮ, ਤੇ ਉਹ ਜਿਹੜਾ ਜੀਵਾਣੂ ਖਾਦ ਦਾ ਟੀਕਾ ਹੈ, ਹਾਂਜੀ, ਉਹ ਲੱਗ ਜਾਂਦਾ ਜੀ ਇਹਦੇ ਵਿੱਚ ਜੀ, ਤਾਂ ਉਹਦੇ ਨਾਲ ਹੀ ਆਪਾਂ ਨੂੰ ਇਹਦਾ ਫਾਇਦਾ ਹੁੰਦਾ। ਹਾਂਜੀ ਹਾਂਜੀ ਜੀ। ਸੋ ਫਿਰ ਇੱਕ ਜਿਹੜੀ ਮੇਨ ਜਿਹੜੀ ਖਾਦ ਦੀ ਡਿਮਾਂਡ ਜ਼ਿਆਦਾ ਕਰਦੀ ਹੈ ਮੱਕੀ, ਉਹ ਜ਼ਿੰਕ ਹੈ ਜੀ। ਇਹਦੇ ਵਿੱਚ ਜਿਹੜੀ ਹੈਗੀ ਹੈ ਜ਼ਿੰਕ ਦੀ ਕਾਫੀ ਕਮੀ ਆਉਂਦੀ ਹੈ ਜੇ ਆਪਾਂ ਜ਼ਿੰਕ ਖਾਦ ਦੀ ਪੂਰਤੀ ਨਹੀਂ ਕੀਤੀ ਹੋਈ, ਹਾਂਜੀ, ਤਾਂ ਉਹ ਜਿਹੜੇ ਹੈਗੇ ਆ ਪਹਿਲੇ 2 ਹਫ਼ਤਿਆਂ ਦੇ ਵਿੱਚ ਹੀ ਜਿਹੜੇ ਹੈਗਾ ਆਪਾਂ ਨੂੰ ਉਹਦੀਆਂ ਘਾਟ ਦੀਆਂ ਨਿਸ਼ਾਨੀਆਂ ਜਿਹੜੀ ਆ ਆਉਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਉਦੋਂ ਜਿਹੜੇ ਹੈਗਾ ਉੱਪਰਲੇ 2 ਜਾਂ 3 ਪੱਤੇ ਦੇ ਉੱਤੇ ਜਿਹੜਾ ਹੈਗਾ ਮੁੱਢ ਦੇ ਵਿੱਚ ਜਿਹੜਾ ਸਫੈਦ ਜਾਂ ਪੀਲਾ ਨਵਾਂ ਜਿਹੜੀ ਪੱਟੀ ਬਣਦੀ ਹੈ, ਹਾਂਜੀ, ਜਿਹੜਾ ਮੇਨ ਉਹਦੀ ਜਿਹੜਾ ਮੁੱਖ ਨਾੜ ਹੈ ਪੱਤੇ ਦੀ, ਉਹਦੇ ਨਾਲ ਨਾਲ ਲਾਲ ਧਾਰੀਆਂ ਪੈ ਜਾਂਦੀਆਂ ਜੀ, ਤੇ ਜਿਹੜੀ ਇਹ ਪੱਟੀ ਨੁਮਾ ਸਫੈਦ ਜਾਂ ਪੀਲੀ ਪੱਟੀ ਨੁਮਾ ਜਿਹੜਾ ਧੱਬਾ ਹੈਗਾ ਉਹ ਹੌਲੀ ਹੌਲੀ ਮੁੱਢ ਤੋਂ ਸਿਰੇ ਵੱਲ ਨੂੰ ਵੱਧਦਾ, ਇਹਦੇ ਵਿੱਚ ਜਿਹੜਾ ਸਿਰਾ ਜਿਹੜਾ ਹੈਗਾ ਉਹ ਵੀ ਹਰਾ ਰਹਿੰਦਾ, ਤੇ ਜਿਹੜੀ ਉਹਦੀ ਮਿਡ ਰਿਬ ਹੈ ਜਿਹੜੀ ਮੇਨ ਨਾੜ ਹੈ ਉਹ ਵੀ ਜਿਹੜੀ ਹੈਗੀ ਹਰੀ ਰਹਿੰਦੀ ਹੈ, ਤੇ ਬਾਕੀ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਸਫੈਦਪਣ ਆ ਜਾਂਦਾ। ਇਸ ਨਾਲ ਜਿਹੜਾ ਹੈਗਾ ਗਾ ਫਸਲ ਜਿਹੜੀ ਹੈਗੀ ਹੈ ਮਦਰੀ ਵੀ ਰਹਿ ਜਾਂਦੀ ਹੈ। ਦੂਸਰਾ ਗੱਲ ਹੈ ਜਿਹੜੀ ਇਹਦੇ ਤਣੇ ਦੇ ਵਿੱਚ ਜਿਹੜੀਆਂ ਗੰਢਾਂ ਉਹ ਨੇੜੇ ਨੇੜੇ ਬਣਦੀਆਂ, ਤੇ ਜਿਹੜੀ ਫਸਲ ਝਾੜ ਵੀ ਘੱਟ ਦਿੰਦੀ, ਤਾਂ ਇਹਦੀ ਆਪਾਂ ਪੂਰਤੀ ਲਈ ਜੇ ਆਪਾਂ ਨੂੰ ਪਤਾ ਲੱਗੇ ਵੀ ਪਿਛਲੀ ਫਸਲ ਜਿਹੜੀ ਲਾਈ ਸੀ ਉਹਦੇ ਵਿੱਚ ਕਮੀ ਆਈ ਸੀ, ਤਾਂ ਆਪਾਂ ਬਿਜਾਈ ਦੇ ਸਮੇਂ ਹੀ ਜਿਹੜੀ ਜ਼ਿੰਕ ਸਲਫੇਟ ਹੈਪਟਾਹਾਈਡਰੇਟ 10 kg ਪ੍ਰਤੀ ਏਕੜ ਦੇ ਹਿਸਾਬ ਨਾਲ, ਤੇ ਜ਼ਿੰਕ ਸਲਫੇਟ ਜਿਹੜੀ ਮੋਨੋਹਾਈਡਰੇਟ ਹੈਗੀ ਉਹ 6.5 kg ਪ੍ਰਤੀ ਏਕੜ ਦੇ ਹਿਸਾਬ ਨਾਲ
पा देनी। कई बार ये बिजाई समय नहीं पैंदी तां फिर आपां नूं ध्यान रखना पैना भी जो भी इहदे विच घाट दीआं निशानियां आईआं हाँ उस समय जिहड़ी हैगी जिहड़ी मात्रा दस्सी गईआं दोनों जिहड़ी हैगीआं अपनी जिहड़ी है खाद दीआं 21% ते 33% दी उन्ना ही उहदे अनुपात दे विच मिट्टी पा के ਆਪਾਂ ਜਿਹੜੀ ਹੈਗੀ ਕਤਾਰਾਂ ਦੇ ਨੇੜੇ ਜਿਹੜਾ ਛਿੱਟਾ ਦੇ ਨਾਲ ਗੋਡੀ ਕਰ ਦੇਣੀ ਉਸ ਤੋਂ ਬਾਅਦ ਤੇ ਫਿਰ ਉਸ ਤੋਂ ਬਾਅਦ ਪਾਣੀ ਲਗਾ ਦੇ। ਕਈ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਆ ਜਾਂਦਾ ਵੀ ਨਿਸ਼ਾਨੀਆਂ ਜਾਂ ਆਪਾਂ ਲੇਟ ਕਰ ਦਿੰਦੇ ਹਾਂ ਵੀ ਉਸ ਸਮੇਂ ਗੋਡੀ ਨਹੀਂ ਹੋ ਸਕਦੀ ਹਾਂਜੀ ਤਾਂ ਫਿਰ ਆਪਾਂ ਨੂੰ ਉਸ ਸਮੇਂ ਜਿਹੜੇ ਹੈਗੇ ਸਪਰੇ ਨੂੰ ਪ੍ਰੈਫਰ ਕਰਨਾ ਚਾਹੀਦਾ ਤਾਂ ਸਪਰੇ ਲਈ ਜਿਹੜੀ ਹੈਗੀ ਆ ਜਿਹੜੀ ਹੈਪਟਾਹਾਈਡਰੇਟ ਹੈਗੀ ਆ 1200 ਜਿਹੜੀ ਗ੍ਰਾਮ ਜ਼ਿੰਕ ਸਲਫੇਟ ਹੈ ਜਿਹੜੀ 21% ਉਹਦੇ ਵਿੱਚ ਜਿਹੜਾ ਹੈਗਾ ਗਾ 600 ਜਿਹੜਾ ਹੈਗਾ ਗਾ ਗ੍ਰਾਮ ਜਿਹੜਾ ਅਣਬੁਝਿਆ ਹੋਇਆ ਚੂਨਾ ਪਾ ਕੇ ਆਪਾਂ ਛਿੜਕਾਅ ਕਰ ਸਕਦੇ ਹਾਂ ਤਾਂ ਉਹਦੇ ਨਾਲ ਜਿਹੜੀ ਇਹਦੀ ਪੂਰਤੀ ਹੋ ਜਾਂਦੀ ਜੀ। ਬਿਲਕੁਲ ਸੋ ਡਾਕਟਰ ਸਾਹਿਬ ਜਿਵੇਂ ਤੁਸੀਂ ਦੱਸਿਆ ਵੀ ਦਵਾਈ ਹੈ ਜਿਹੜੀ ਆਪਾਂ ਪਾਣੀ ਤੋਂ ਪਹਿਲਾਂ ਪਾਉਣੀ ਹੈ ਨਾ ਪਾਣੀ ਲਾਉਣ ਤੋਂ ਤੇ ਉਹੀ ਮੈਂ ਤੁਹਾਨੂੰ ਪੁੱਛਣਾ ਚਾਹ ਰਹੀ ਹਾਂ ਕਿ ਮੱਕੀ ਦੀ ਪੂਰੀ ਫਸਲ ਦੇ ਵਿੱਚ ਜਿਹੜਾ ਇਹਦਾ ਸਿੰਚਾਈ ਪ੍ਰਬੰਧ ਹੈ ਪਾਣੀ ਦੀ ਜਿਹੜੀ ਆਪਾਂ ਵਰਤੋਂ ਕਰਨੀ ਉਹ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ ਸਿੰਚਾਈ ਪ੍ਰਬੰਧ? ਜ਼ਿਆਦਾਤਰ ਜਿਹੜੀ ਹੈਗੀ ਆ ਸੌਣੀ ਰੁੱਤ ਦੀ ਮੱਕੀ ਹੈ ਉਹਨੂੰ 4 ਤੋਂ 6 ਪਾਣੀ ਚਾਹੀਦੇ ਜੀ। ਪਰ ਇਹਨਾਂ ਦੇ ਵਿੱਚ ਜਿਹੜਾ ਜਿਵੇਂ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਨੇ ਰੇਨੀ ਸੀਜ਼ਨ ਆ ਜਾਂਦਾ ਅੱਗੇ ਤਾਂ ਉਹਦੇ ਨਾਲ ਘੱਟ ਵੱਧ ਸਕਦਾ ਹਾਂਜੀ ਤੇ ਆਪਾਂ 4 ਤੋਂ 6 ਜਿਹੜੇ ਪਾਣੀ ਲਾਉਂਦੇ ਜੀ ਤੇ ਜ਼ਿਆਦਾਤਰ ਇਹਦੀ ਪੂਰਤੀ ਜਿਹੜੀ ਹੈਗੀ ਆ ਉਹ ਆਪਾਂ ਫਲੱਡ ਇਰੀਗੇਸ਼ਨ ਹੈ ਬਾਕੀ ਉਸ ਤਰ੍ਹਾਂ ਬਿਜਾਈ ਦੇ ਢੰਗ ਤੇ ਡਿਪੈਂਡ ਕਰਦੀ ਹੈ ਵੀ ਆਪਣੇ ਬੈਡਾਂ ਤੇ ਲਾਈ ਹੋਈ ਹੈ ਵੱਟਾਂ ਤੇ ਲਾਈ ਹੋਈ ਹੈ ਫਲੈਟ ਲਾਈ ਹੋਈ ਹੈ ਤਾਂ ਉਸ ਢੰਗ ਨਾਲ ਜਿਹੜਾ ਆਪਾਂ ਪਾਣੀ ਦੀ ਵਰਤੋਂ ਕਰ ਸਕਦੇ ਹਾਂ ਜੀ। ਤੇ ਇੱਕ ਬਾਅਦ ਗੱਲ ਆਉਂਦੀ ਹੈ ਕੀੜੇ ਮਕੌੜੇ ਜਿਹੜੇ ਹੈ ਨਾ ਫਸਲ ਨੂੰ ਖਰਾਬ ਕਰਦੇ ਆ ਤਾਂ ਕਿਹੜੇ ਕਿਹੜੇ ਕੀੜੇ ਮਕੌੜੇ ਤੇ ਉਹਨਾਂ ਤੋਂ ਅਸੀਂ ਕਿਵੇਂ ਰੋਕਥਾਮ ਕਰ ਸਕਦੇ ਆ ਉਹਨਾਂ ਦੀ? ਮੱਕੀ ਦੇ ਵਿੱਚ ਜਿਹੜਾ ਹੈਗਾ ਜਿਹੜਾ ਮੱਕੀ ਦਾ ਗੜੂਆ ਕਹਿੰਦੇ ਆ ਮੇਜ਼ ਬੋਰ ਇਹ ਮੁੱਖ ਕੀੜਾ ਜੀ ਇਹ ਜੀ ਇਹ ਜਿਹੜਾ ਹੈਗਾ ਜੂਨ ਤੋਂ ਸਟਾਰਟ ਹੋ ਗਏ ਸਪਤੰਬਰ ਤੱਕ ਚੱਲਦਾ ਹਾਂਜੀ ਜਿਹੜੇ ਇਹਦੇ ਕੀੜੇ ਦੀਆਂ ਸੁੰਡੀਆਂ ਨੇ ਉਹ ਜਿਹੜੀਆਂ ਹੈਗੀਆਂ ਗਿਆ ਆਪਣੇ ਪੱਤੇ ਦੇ ਵਿੱਚ ਮੱਕੀ ਦੇ ਪੱਤੇ ਵਿੱਚ ਝਰੀਟਾਂ ਪਾ ਦਿੰਦੀਆਂ ਫਿਰ ਕੀ ਹੈ ਝਰੀਟਾਂ ਤੋਂ ਬਾਅਦ ਜਿਹੜਾ ਹੈਗਾ ਗਾ ਗੋਭ ਰਾਹੀਂ ਜਿਹੜਾ ਹੈਗਾ ਇਹ ਉਹਦੇ ਤਣੇ ਦੇ ਵਿੱਚ ਜਾਂਦੇ ਆ ਅਤੇ ਜਿਹੜਾ ਗੋਭ ਵਾਲਾ ਪੱਤਾ ਉਹ ਛਾਨਣੀ ਕਰ ਦਿੰਦੇ ਕਈ ਵਾਰੀ ਜੇ ਛੋਟੀ ਵਸਤਾ ਦੇ ਆ ਬੂਟਾ ਤਾਂ ਉਹਦੇ ਵਿੱਚ ਜਿਹੜੇ ਗੋਭ ਸੁੱਕ ਵੀ ਜਾਂਦੀ ਤਾਂ ਇਹ ਬਹੁਤ ਜਿਹੜਾ ਹਾਨੀਕਾਰਕ ਕੀੜਾ ਮੁੱਖ ਕੀੜਾ ਗਾ ਜਿਹੜਾ ਮੱਕੀ ਦੇ ਆ ਇਹਦੀ ਜਿਹੜੀ ਰੋਕਥਾਮ ਲਈ ਆ ਆਪਾਂ ਨੂੰ ਉਹ ਜਿਹੜੇ ਹੈਗੇ ਹੈਗੇ ਕਾਸ਼ਤਕਾਰੀ ਢੰਗ ਵੀ ਹੈਗੇ ਆ ਜਿਵੇਂ ਉਹਦੇ ਨਾਲ ਵੀ ਕਰ ਸਕਦੇ ਹਾਂ ਜਿਹੜੇ ਪੁਰਾਣੀ ਫਸਲ ਦੇ ਜਿਹੜੇ ਗੁੱਲ ਹੈ ਜਾਂ ਆਪਣੇ ਜਿਹੜੇ ਉਹਦੇ ਮੁੱਢ ਹੈ ਉਹਨਾਂ ਨੂੰ ਨਸ਼ਟ ਕਰ ਦਿਉ ਜਾਂ ਫਿਰ ਜਿਹੜੀ ਹੈਗੀ ਆ ਮੱਕੀ ਦੇ ਵਿੱਚ ਜਿਹੜੀ ਆ ਹੈਗੀ ਆ ਕੋਈ ਟਾਂਡੇ ਆ ਤਾਂ ਉਹਨਾਂ ਨੂੰ ਆਪਾਂ ਫਰਵਰੀ ਤੋਂ ਪਹਿਲਾਂ ਨਸ਼ਟ ਕਰ ਦਿਉ ਫਿਰ ਵੀ ਜੇ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਤਾਂ ਆਪਾਂ ਕਈ ਵਾਰੀ ਟ੍ਰੈਕੋਗ੍ਰਾਮਾ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਟ੍ਰੈਕੋਗ੍ਰਾਮਾ ਕਾਰਡਸ ਜਿਹੜੇ ਹੈਗੇ ਆ ਯੂਜ਼ ਕਰ ਸਕਦੇ ਹਾਂ ਟ੍ਰੈਕੋਗ੍ਰਾਮਾ ਕਾਰਡਸ ਜਿਹੜੇ 40,000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੇ ਹੈਗੇ ਆ ਇਹ ਆਂਡੇ ਹੁੰਦੇ ਹੈਗੇ ਟ੍ਰੈਕੋਗ੍ਰਾਮਾ ਦੇ ਉਹਦੇ ਆਪਾਂ ਜਿਹੜੇ ਹੈਗੇ ਹੈਗੇ 40 ਹਿੱਸਿਆਂ ਦੇ ਵਿੱਚ ਇੱਕੋ ਜਿਹੇ ਅਨੁਪਾਤ ਦੇ ਵਿੱਚ ਵੰਡ ਲੈਣਾ ਇਸ ਤਰ੍ਹਾਂ ਵੰਡਣਾ ਵੀ ਪ੍ਰਤੀ ਜਿਹੜਾ ਹੈਗਾ ਟੈਗ ਦੇ ਉੱਤੇ ਜਿਹੜੇ ਹੈਗੇ ਹੈਗੇ 1000 ਜਿਹੜੇ ਆਂਡੇ ਆ ਉਹ ਆ ਜਾਣ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਮੱਕੀ ਦੀ ਬਿਜਾਈ ਤੋਂ 10ਵੇਂ ਦਿਨ ਅਤੇ ਜਿਹੜਾ ਹੈਗਾ ਲਾ ਦੇਣਾ ਅਤੇ 17ਵੇਂ ਦਿਨ ਲਾਉਣ ਵੇਲੇ ਇਹ ਧਿਆਨ ਰੱਖਣਾ ਵੀ ਜਿਹੜਾ ਹੈਗਾ ਸ਼ਾਮ ਵੇਲੇ ਜਾਂ ਜਲਦੀ ਸਵੇਰੇ ਲਾਉਣਾ ਉਸ ਦਿਨ ਬਾਰਿਸ਼ ਨਹੀਂ ਹੋਣੀ ਚਾਹੀਦੀ ਅਤੇ ਇਹਨੂੰ ਆਪਾਂ ਜਿਹੜੇ ਪੱਤੇ ਦੇ ਥੱਲੇ ਲਾ ਦੇਣਾ ਅਤੇ ਇਸ ਨਾਲ ਵੀ ਜਿਹੜਾ ਹੈਗਾ ਗਾ ਮੱਕੀ ਦੇ ਗੜੂਏ ਦੇ ਕੰਟਰੋਲ ਹੁੰਦਾ ਫਿਰ ਇਸ ਤੋਂ ਬਾਅਦ ਜਿਹੜੇ ਰਸਾਇਣਿਕ ਢੰਗ ਹੈ ਰਸਾਇਣਿਕ ਢੰਗ ਦੇ ਵਿੱਚ ਜਿਹੜੀ ਹੈਗੀ ਆਪਾਂ ਕੋਰਾਜਨ 30 ml ਪ੍ਰਤੀ ਏਕੜ ਦੇ ਹਿਸਾਬ ਨਾਲ 60 ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਛਿੜਕਾਅ ਕਰਨਾ ਜ਼ਿਆਦਾਤਰ ਜੀ ਜਿਹੜਾ ਵਧੀਆ ਕੰਟਰੋਲ ਹੈ 2 ਜਾਂ 3 ਹਫ਼ਤਿਆਂ ਦੀ ਜਦੋਂ ਮੱਕੀ ਹੈ ਸਰਵੇਖਣ ਜ਼ਰੂਰੀ ਹੈ ਸਰਵੇਖਣ ਕਰਨ ਤੋਂ ਬਾਅਦ ਜਿਹੜਾ ਹੈਗਾ ਆਪਾਂ ਛਿੜਕਾਅ ਕਰਦੇ ਫਿਰ ਇਸ ਤੋਂ ਬਾਅਦ ਜਿਹੜਾ ਹੈਗਾ ਮੱਕੀ ਦੇ ਉੱਤੇ ਜਿਹੜਾ ਹੁਣ ਜਿਹੜਾ ਇਸਦਾ ਜ਼ਿਆਦਾ ਅਟੈਕ ਕਰਦਾ ਫਾਲ ਆਰਮੀ ਵਾਰਮ ਹਾਂਜੀ ਇਹਦੀਆਂ ਜਿਹੜੀਆਂ ਛੋਟੀਆਂ ਜਿਹੜੀਆਂ ਸੁੰਡੀਆਂ ਨੇ ਇਸ ਕੀੜੇ ਦੀਆਂ ਉਹ ਜਿਹੜੇ ਹੈਗੇ ਆ ਆਪਣੇ ਪੱਤਿਆਂ ਦੇ ਉੱਤੇ ਜਿਹੜੇ ਹੈਗੇ ਆ ਖੁਰਚ ਕੇ ਖਾਂਦੀਆਂ ਪੱਤਿਆਂ ਨੂੰ ਅਤੇ ਜਿਹੜੀਆਂ ਵੱਡੀਆਂ ਹੈਗੀਆਂ ਉਹ ਗੋਭ ਵਾਲੀ ਜਿਹੜੀ ਹੈਗੀ ਆ ਪੱਤੇ ਰਾਹੀਂ ਜਿਹੜੇ ਹੈਗੇ ਆ ਸਟੈਮ ਦੇ ਵਿੱਚ ਐਂਟਰ ਕਰਦੀਆਂ ਅਤੇ ਗੋਭ ਵਾਲੇ ਪੱਤੇ ਦੇ ਵਿੱਚ ਗੋਲ ਤੋਂ ਅੰਡਾਕਾਰ ਜਿਹੜੇ ਹੈਗੇ ਆ ਮੋਰੀਆਂ ਕਰ ਦਿੰਦੀਆਂ ਅਤੇ ਇਹ ਜਿਹੜਾ ਹੈਗਾ ਗਾ ਆਪਣਾ ਗੋਭ ਵਾਲੇ ਪੱਤੇ ਨੂੰ ਪੂਰੀ ਤਰ੍ਹਾਂ ਜਿਹੜਾ ਖਾਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਆਪਣਾ ਐਕਸਕ੍ਰੀਟਾ ਛੱਡਦੀਆਂ ਬਹੁਤ ਜ਼ਿਆਦਾ ਬਹੁਤਾਂਤ ਮਾਤਰਾ ਦੇ ਵਿੱਚ ਜਿਹੜੀ ਇਹ ਮਿੱਠਾ ਛੱਡ ਦਿੰਦੀਆਂ ਉੱਥੋਂ ਵੀ ਆਪਾਂ ਨੂੰ ਜਿਹੜਾ ਇਹ ਪਤਾ ਲੱਗ ਜਾਂਦਾ ਵੀ ਇਹ ਕੀੜਾ ਜਿਹੜਾ ਅਟੈਕ ਹੋ ਚੁੱਕਿਆ ਫਿਰ ਇਸ ਦੀ ਜਿਹੜੀ ਨਿਸ਼ਾਨੀ ਹੈ ਫਾਲ ਆਰਮੀ ਵਾਰਮ ਦੀ ਤਾਂ ਉਹ ਜਿਹੜਾ ਹੈਗਾ ਇਹਦੇ ਸਿਰ ਵਾਲੇ ਪਾਸੇ ਦੇ ਜਿਹੜੇ ਹੈਗੇ ਚਿੱਟੇ ਰੰਗ ਦਾ ਜਿਹੜਾ ਅੰਗਰੇਜ਼ੀ ਦੇ ਅੱਖਰ ਦੇ ਵਾਈ ਦੇ ਉਲਟਾ ਜਿਹੜਾ ਹੈਗਾ ਸ਼ਕਲ ਦੇ ਵਿੱਚ ਜਿਹੜਾ ਹੁੰਦਾ ਫਿਰ ਇਹਦੇ ਇਸਦੇ ਜਿਹੜੇ ਦੂਸਰੇ ਸਿਰੇ 'ਤੇ ਚਰੋਸਰ ਜਿਹੜੀ ਹੈਗੇ 4 ਬਿੰਦੂ ਹੁੰਦੇ ਨੇ ਉਹਤੋਂ ਆਪਾਂ ਨੂੰ ਇਹਦੀ ਪਹਿਚਾਣ ਹੋ ਸਕਦੀ ਹੈ ਤਾਂ ਇਸ ਤਰ੍ਹਾਂ ਜਿਹੜਾ ਹੈਗਾ ਕੁਛ ਨਿਸ਼ਾਨੀਆਂ 'ਤੇ ਇਹਦੀ ਪਹਿਚਾਣ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਦਾ ਅਟੈਕ ਹੈ
ਤਾਂ ਉਸ ਸਮੇਂ ਆਪਾਂ ਨੂੰ ਜਿਹੜੇ ਹੈਗੇ ਰਸਾਇਣਿਕ ਜਿਹੜੇ ਹੈਗੇ ਵਰਤਣੇ ਚਾਹੀਦੇ, ਰਸਾਇਣ ਜਿਹੜੇ ਹੈਗੇ ਨੂੰ ਕੰਟਰੋਲ ਕਰਨ ਦੇ ਲਈ ਉਹਦੇ ਲਈ ਕੋਰਾਜਨ ਹੈਗੀ ਆ 0.4 ਮਿਲੀਲੀਟਰ ਜਿਹੜੀ ਹੈਗੀ ਆ, ਹਾਂਜੀ ਕੋਰਾ, ਹਾਂਜੀ ਹਾਂਜੀ ਜਿਹੜੀ ਹੈਗੀ ਆ ਆਪਾਂ ਵਰਤਣੀ ਹੈ ਪ੍ਰਤੀ ਲੀਟਰ ਦੇ ਹਿਸਾਬ ਪਾਣੀ ਦੇ ਵਿੱਚ ਪਾ ਕੇ, ਜਾਂ ਫਿਰ ਮਜ਼ਾਇਲ ਜਿਹੜੀ ਹੈਗੀ ਹੈ ਜਿਹੜੀ ਦਵਾਈ ਹੈਗੀ ਆ ਉਹ ਵਰਤ ਸਕਦੇ ਹਾਂ 0.5 ਗ੍ਰਾਮ ਜਿਹੜੀ ਹੈਗੀ ਪ੍ਰਤੀ ਲੀਟਰ ਪਾਣੀ ਦੇ ਵਿੱਚ ਪਾ ਕੇ। ਸੋ ਡਾਕਟਰ ਸਾਹਿਬ, ਸਮਾਂ ਆਪਾਂ ਨੂੰ ਹੁਣ ਬਹੁਤੀ ਇਜਾਜ਼ਤ ਨਹੀਂ ਦੇ ਰਿਹਾ, ਅਤੇ ਤੁਸੀਂ ਚੱਲਦੇ ਚੱਲਦੇ ਸਾਡੇ ਕਿਸਾਨ ਵੀਰਾਂ ਨੂੰ ਮੱਕੀ ਦੀ ਫਸਲ ਦੀ ਕਾਸ਼ਤ ਦੇ ਸੰਬੰਧ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ? ਹਾਂਜੀ, ਮੱਕੀ ਦੀ ਕਾਸ਼ਤ ਜਿਹੜੀ ਹੈਗੀ ਹੈ ਜਦੋਂ ਵੀ ਕਰਨੀ ਹੈ ਤਾਂ ਉਹ ਸਭ ਨਾਲ ਪਹਿਲਾਂ ਤਾਂ ਸਿੰਚਾਈ ਦਾ ਦੇਖਣਾ ਵੀ ਉਸਦੇ ਵਿੱਚ ਜ਼ਿਆਦਾ ਪਾਣੀ ਦਾ ਨਿਕਾਸ ਹੋਣਾ ਜ਼ਰੂਰੀ ਹੈ। ਬਾਕੀ ਚੀਜ਼ਾਂ ਤਾਂ ਹਰੇਕ ਫਸਲ ਦੀਆਂ ਸੇਮ ਹੀ ਹੁੰਦੀਆਂ ਨੇ, ਪਰ ਇਹ ਜਿਹੜੀ ਹੈਗੀ ਵਾਟਰ ਸਟੈਗਨੇਸ਼ਨ ਨੂੰ ਜਿਹੜੀ ਹੈਗੀ ਹੈ ਬੜੀ ਸੈਂਸਿਟਿਵ ਕਰਾਉਂਦਾ ਹੈ। ਜੀ ਬਿਲਕੁਲ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਨਾਲ ਬਹੁਤ ਸੋਹਣੀ ਜਾਣਕਾਰੀ ਸਾਂਝੀ ਕੀਤੀ। ਉਮੀਦ ਕਰਦੇ ਹਾਂ ਕਿ ਕਿਸਾਨ ਵੀਰ ਇਸ ਜਾਣਕਾਰੀ ਤੋਂ ਜ਼ਰੂਰ ਕੋਈ ਨਾ ਕੋਈ ਫਾਇਦਾ ਲੈਣਗੇ। ਸੋ